हाँ जी दोस्तों, सत श्री अकाल, नमस्ते। हाँ जी दोस्तों, ये टाटा मानसा डीजल इंजन दोस्तों, क्वार्टर जैट। ये दोस्तों प्रॉब्लम आ गई आ। इन्हें दोस्तों अपनिया जो केम होंगे आ, केमा रॉकर वो तोड़ दिते आ। दोस्तों ने केम एक दोस्तों केम तोड़ती है, रॉकर तोड़ते ही 4 पीस 5 पीस। तो हुण दोस्तों नवे पा के हटे आ। खोलन की वीडियो मैं नहीं बना सकिया, टाइम की प्रॉब्लम सी। आ दोस्तों नवे पाए 1-2 पीस होर नवे पाए दोस्तों। आ सारा फ्रंट मुरों खोलिया होया। आ हुण वैसे लगाया दोस्तों, असीं गड्डी साइड ते कीती सी। ते तुहानूं दिखाउने आ जिहड़ियां इन्हां ने केमां तोड़ियां दोस्तों। शायद ये दोस्तों अपनी चैन लूज सी, चैन लूज करके तो टाइमिंग आउट हो गया। तो सारा टाइमिंग आउट होने वाला केम क्रैक हो गई, तो HLA क्रैक हो गए आ। ये हुण नवे पा के हटे दोस्तों। क्या है टाटा मानसा दोस्तों। आ पई दोस्तों केम दोस्तों, एक केम टुट गई थी दोस्तों। यदी अपनी जो जिस केम ते सेंसर चलता राइट हैंड वाली, आ दोस्तों राइट हैंड ये टुट गई थी दोस्तों। आ वाली दोस्तों केम आ दोस्तों, आ नवियां पाइयां केमां दोने। ये टैप करो दोस्तों। ये दोनों दोस्तों केमां नवियां पाइयां बिल्कुल। आ दोस्तों केमां का टाइमिंग होंदा। इत्थे दोस्तों असीं देसी जुगाड़ कीता होया टाइमिंग लॉक करने लई। हुण दोस्तों टाइमिंग वाला जिथे टाइमिंग लॉक होना, जो आ चीज़ फसदी आ। बाकी आ रहा दोस्तों का ऑयल पंप। आ दोस्तों का टर्बो भी नवा पाया दोस्तों असीं कोर दी। ये बहुत लूज सीगा, ये नवा पा के हटे दोस्तों। गड्डी ब्लैक स्मोक मारती सी। आ रही दोस्तों की कॉमन रेल डीजल पंप, वाइकम पंप। ते दोस्तों इहदा हुण चैन का जो भी सारा समान होंदा, चैन गाइड दोनों, चैन टेंशनर ते चैन न्यू पाओगे दोस्तों। आज दोस्तों की चैन नवी, आज दोस्तों की पुरानी चैन। बाकी दोस्तों आ रहे चैन गाइड ओरिजिनल मारुति सुजुकी दे। आ बड़ा चैन गाइड दोस्तों, या छोटा चैन गाइड दोस्तों। आ नवी चैन दोस्तों। आ दोस्तों चैन टेंशनर दा ऑटो एडजस्टेड। बाकी आ रहा दोस्तों छोटा चैन गाइड। बाकी आ दोस्तों ये इंजैक्टर, ये भी टाइट पट होए सीगे, ये भी रिपेयर कराए दोस्तों चारे। और ये छोटा चैन गाइड दोस्तों, ये भी बिल्कुल ओरिजिनल आ। सारा पार्ट ओरिजिनल पाउन लगे दोस्तों। और ये चारों इंजैक्टर दोस्तों भी रिपेयर कराए आ। ये भी दोस्तों चैन लूज करके ਇਹਦਾ टाइमिंग आउट हो गया। केम टुट गई है दोस्तों, तो HLA टुट गया। ये तुसीं मेरी एक होर वीडियो भी देख सकते हैं स्विफ्ट डिज़ायर की, वो भी दोनों केमां क्रैक हो गई सी, HLA टुट गए थे। बहुत ज़्यादा टाइट इंजैक्टर पट होए थे दोस्तों। ये तो जल्दी इंजैक्टर निकल गए बाहर। और सेंसर खोल के इंजैक्टर पटने पे दोस्तों, वैसे नहीं पट होए। ये टाटा मानसा दोस्तों। आ रहे दोस्तों HLA क्रैक हुए।
ਹੁਣ ਕਰਦੇ ਹਾਂ ਫਿਰ ਦੋਸਤੋ, ਤੁਸੀਂ ਵੀਡੀਓ ਦੇ ਦਿਓ ਅੱਗੇ, ਕਿਉਂਕਿ ਮੈਂ ਫੁੱਲ ਵੀਡੀਓ ਤਾਂ ਨਹੀਂ ਬਣਾਉਣੀ ਦੋਸਤੋ, ਟਾਈਮ ਦੀ ਪ੍ਰੋਬਲਮ ਆ। ਕਸਟਮਰ ਨੂੰ ਗੱਡੀ ਜਲਦੀ ਚਾਹੀਦੀ ਆ, ਇਸ ਕਰਕੇ ਥੋੜ੍ਹਾ ਮੈਨੂੰ ਜਲਦੀ ਕਰਨਾ ਪੈ ਰਿਹਾ। ਬਾਕੀ ਤੁਸੀਂ ਸੇਮ ਇੰਜਨ ਆ ਦੋਸਤੋ, ਇਹ ਸਵਿਫਟ ਡਿਜ਼ਾਇਰ ਵਾਲਾ, ਤੁਸੀਂ ਮੇਰੀ ਸਵਿਫਟ ਡਿਜ਼ਾਇਰ ਵਾਲੀ ਵੀਡੀਓ ਦੇਖ ਸਕਦੇ ਆ। ਸੇਮ ਆਹੀ ਪ੍ਰੋਬਲਮ ਆ ਸੀ ਉਹਦੇ ਵਿੱਚ ਵੀ, ਗੇਮਾਂ ਕਰੈਕ ਹੋ ਗਈਆਂ ਸੀ, ਅਤੇ ਸੇਮ ਇਹੀ ਪ੍ਰੋਬਲਮ ਇਹਦੇ ਵਿੱਚ ਆ ਦੋਸਤੋ। ਸੇਮ ਇੰਜਨ ਆ ਇਹ, ਥੋੜ੍ਹੀ ਜਿਹੀ ਇੰਜਨ 'ਚ ਪਾਵਰ ਜ਼ਿਆਦਾ ਆ, ਬਾਕੀ ਸੇਮ ਆ ਦੋਸਤੋ। ਵਿੱਚੋਂ ਸਾਰਾ ਸਫਾਈ ਕਰ ਦਿੱਤਾ ਸਾਰਾ ਉਹ ਕੱਢ ਰਿਹਾ ਪਰ ਕੁਝ ਤਾਂ ਖਿਲਰਿਆ ਨਹੀਂ ਵਿੱਚ ਉਹਦੇ ਮੈਕਸਿਮਮ ਖਿਲਰੇ ਉਦਾਂ ਹੀ ਸਹੀ ਸੀ ਸਾਬ। ਲਓ ਦੋਸਤੋ, ਟਾਇਰ ਦਾ ਰੱਖਿਆ ਗਿਆ, ਹੁਣ ਇਹਦੇ ਕਰਦੇ ਹਾਂ ਬੋਲਟ ਟਾਇਰ 10 ਨੰਬਰ ਦੇ। ਬਾਕੀ ਸੋ ਦੋਸਤੋ ਸਾਰਾ ਧਿਆਨ ਨਾਲ ਦੇਖ ਕੇ ਲਾਉਣਾ ਹੁੰਦਾ ਹੈ, ਕੋਈ ਵੀ HL ਇੱਧਰ ਉੱਧਰ ਨਾ ਹੋਵੇ। HL ਬਿਲਕੁਲ ਧਿਆਨ ਨਾਲ ਦੇਖਣਾ ਹੈ ਵੀ ਕੋਈ ਇੱਧਰ ਉੱਧਰ ਨਾ ਹੋਵੇ। ਵੱਡਾ ਬੋਲਟ ਦੋਸਤੋ ਇੱਕ ਇੱਥੇ ਲੱਗਣਾ ਹੁੰਦਾ, ਬਾਕੀ ਸਾਰੇ ਇੱਕੋ ਜਿਹੇ ਬੋਲਟ ਆ ਸੇਮ। ਬਾਕੀ ਦੋਸਤੋ ਆ ਰਿਹਾ i20 ਓਲਡ ਮਾਡਲ ਦਾ ਇੰਜਨ ਬਲੌਗ, ਇਹ ਵੀ ਅਸੀਂ ਇੰਜਨ ਓਵਰਹਾਲ ਕਰਨ ਲੱਗੇ ਦੋਸਤੋ। ਨਹੀਂ ਹਾਲੇ ਨਹੀਂ दोस्तों ये नार्गोल टाइट करके साइड में आगे आप बोल के टीम मार देती हैं, कोई प्रॉब्लम तो नहीं, चलो कोई जाइए टीम। ये है दोस्तों टाइमिंग लॉग दोनों गेमां का, इधर लगा एक दोस्तों आ रहा है दिखा एक दोस्तों आ गेम लॉक हो जाती है, एक आ गेम हो जाती दोस्तों। बाकी तुम मेरी स्विफ्ट डिजायर की वीडियो देख सकते हैं, सेम आही प्रॉब्लम थी तो उन्होंने गेमां टुट गई दोनों दोस्तों दियाँ। ये भी दोस्तों एक गेम टुट गई है, ये भी वही काम कर रहे हैं अभी। ये टाटा मानता वो सी मारुति सुजुकी स्विफ्ट डिजायर सेम इंजन है दोस्तों। बाकी दोस्तों टाइट करके तो दोनों आ बोल्ट खोल के लॉक जो की गेम तो गेम घुमा के देखनी है, बिल्कुल फ्री चाहिए है। फिर गेमां फिर लॉक करके दोस्तों फिर ये पावे बाद चैन की फिटिंग करांगे, नवी चैन की फिटिंग खोलना दोस्तों असी बाद करांगे सारी फिटिंग। टर्बो भी ਇਹਦਾ ਦੋਸਤੋ लूज ਸੀਗਾ, ब्लैक स्मोक मार रही ਸੀ ਗੱਡੀ, ऑयल खा रही ਸੀਗੀ ਤੇ ਟਰਬੋ ਵੀ ਨਵਾਂ ਪਾ ਰਹੇ ਹਾਂ ਦੋਸਤੋ। ਇਹਦੇ ਕੋਰ ਓਨਲੀ ਕੋਰ पूरा कंप्लीट टर्बो नहीं पाया। बाकी करके चैन इंस्टॉल टाइमिंग प्लेट ला के तो लावांगे तो चैम्बर फिट करांगे। लो दोस्तों टैबलेट कर बिल्कुल एंड बैठ गया, फेस टू फेस हो गया एंड सारे पास फेस टू फेस हो गया दोस्तों। खोल दें गेमां दे बोल्ट जो लॉक कीतियां, घुमा के देखने गेम।
ਕਰਦੇ ਪੁਰਾਣੀ ਦੋਸਤੋ ਇਹ ਆ ਕੇਮਾਂ ਦਾ ਕੇਮ ਲੌਕ ਹੁੰਦੀ ਹੈ ਦੋਸਤੋ, ਕੇਮ ਦਾ ਟਾਈਮਿੰਗ। ਬਾਕੀ ਦੋਸਤੋ ਕਰੈਂਕ ਦਾ ਟਾਈਮਿੰਗ ਆਪਣਾ ਇੱਥੇ ਆ ਦੋਸਤੋ, ਕੱਟੇ ਗੁੰਡੇ ਲੈ ਕੇ ਆਣੇ। ਇਹਦੇ 6 ਨੰਬਰ ਦੀ ਐਲਗੀ ਪੈਂਦੀ ਦੋਸਤੋ। ਇਹਦੇ ਫਰਾਈ ਵੀਲ ਹੁੰਦਾ ਦੋਸਤੋ, ਫਰਾਈ ਵੀਲ ਜਾ ਕੇ ਐਲਗੀ ਫਸ ਜਾਂਦੀ ਆ। ਇਹ ਹੈ ਕਰੈਂਕ ਦਾ ਟਾਈਮਿੰਗ ਦੋਸਤੋ। ਬਾਪੂ ਕਿੱਥੇ ਗਿਆ ਬਾਪੂ ਪੁੱਛਿਆ ਹੈ ਬਾਪੂ ਮੇਰੇ ਘਰੇ। ਲੋ ਦੋਸਤੋ ਕੇਮ ਬਿਲਕੁਲ ਫ੍ਰੀ ਆ, ਦੋਨੇ ਗੇਮਾਂ ਫ੍ਰੀ ਆ ਬਿਲਕੁਲ, ਓਕੇ ਰਿਪੋਰਟ ਆ। ਤੇ ਇਹਨੂੰ ਦੋਸਤੋ ਫਿਰ ਹੁਣ ਆਪਾਂ ਟਾਈਮਿੰਗ ਤੇ ਕਰਕੇ ਤੇ ਫਰਾਈ ਵੀਲ ਨੂੰ ਲੌਕ ਕਰਕੇ ਟਾਈਮਿੰਗ ਤੇ ਕਰਕੇ ਤੇ ਇਹਦੀ ਪਾਉਣੇ ਚੈਨ। ਲੋ ਦੋਸਤੋ ਬਿਲਕੁਲ ਸਹੀ ਆ। ਹਾਂਜੀ ਦੋਸਤੋ ਸਾਰਾ ਕੁਝ ਉਧਰੋਂ ਫਿਟਿੰਗ ਹੋ ਗਈ ਹੈ ਟੈਬਲੇਟ ਕੋਲ ਦੀ। ਹੁਣ ਲੱਗੇ ਇਹਦਾ ਚੈਨ ਫਿਟਿੰਗ ਕਰਨ। ਆ ਦੋਸਤੋ ਲੈਦਰ ਆ ਗਰਾਰੀ ਦੋਸਤੋ ਪੁਰਾਣੀ ਆ, ਗਰਾਰੀ ਬਿਲਕੁਲ ਸਹੀ ਪਈ ਆ, ਕੋਈ ਪ੍ਰੋਬਲਮ ਨਹੀਂ, ਐ ਬਿਲਕੁਲ ਸਹੀ ਪਏ ਦੰਦੇ ਆ। ਚੈਨ ਨਵੀਂ ਆ, ਚੈਨ ਗਾਈਡ ਨਵੇਂ ਆ, ਚੈਨ ਆਟੋ ਟੈਂਸ਼ਨਰ ਨਵਾਂ ਦੋਸਤੋ। ਆ ਪਿਆ ਪੁਰਾਣਾ ਸਮਾਨ ਇੰਜੈਕਟਰ। ਆ ਪਏ ਪੁਰਾਣੇ ਦੋਸਤੋ ਲੈਦਰ, ਚੈਨ ਗਾਈਡ। ਇਹ ਵੀ ਘਸ ਗਏ ਸੀਗੇ ਦੋਸਤੋ, ਆ ਦੇਖੋ ਸਾਰੇ ਘਸੇ ਪਏ ਆ। ਇਹ ਸਾਰਾ ਸਮਾਨ ਦੋਸਤੋ ਓਰੀਜਨਲ ਮਾਰੂਤੀ ਸੁਜ਼ੂਕੀ, ਕਿਉਂਕਿ ਮਾਰੂਤੀ ਸੁਜ਼ੂਕੀ ਸਵਿਫਟ 'ਚ ਵੀ ਇੰਜਨ ਉਹੀ ਆਉਂਦਾ ਤੇ ਸੇਮ ਇੰਜਨ ਟਾਟਾ ਮਾਨਜ਼ਾ 'ਚ ਵੀ ਇਹੀ ਆ ਦੋਸਤੋ, ਟਾਟਾ ਇੰਡਿਕਾ ਵੈਸਟਾ ਕੁਆਟਰ ਜੈਟ 'ਚ ਵੀ ਇਹੀ ਆ। ਹੁਣ ਲੱਗੇ ਆ ਫਿੱਟ ਕਰਨ। ਹਾਂਜੀ ਦੋਸਤੋ ਸਾਰਾ ਕੁਝ ਇੱਧਰੋਂ ਫਿਟਿੰਗ ਕਰ ਲਈ, ਇਹਦੀ ਸਾਫ਼ ਸਫਾਈ ਕਰ ਲਈ ਹੈ ਚੈਨ ਦੀ। ਤੇ ਕੇਮ ਵੀ ਦੋਸਤੋ ਘੁਮਾ ਕੇ ਦੇਖ ਲਈ ਜੀ, ਕੇਮ ਫਿਰ ਦੁਬਾਰਾ ਲੌਕ ਕਰਤੀ ਆ। ਆ ਦੋਸਤੋ ਦਾ ਟਾਈਮ ਕੀਤਾ ਹੈ ਦੋਸਤੋ ਲੌਕ ਇੱਥੇ। ਆ ਰਿਹਾ ਦੋਸਤੋ ਕਰੈਂਕ ਦਾ ਟਾਈਮਿੰਗ, ਹੈਡ ਦਾ ਵਾਲ ਪਾਇਆ ਹੋਇਆ ਦੋਸਤੋ ਅਸੀਂ, ਦੇਖ ਸਕਦੇ ਤੁਸੀਂ ਦੋਸਤੋ। ਆ ਦੇਖ ਸਕਦੇ ਹੋ ਹੋਲ ਦੋਸਤੋ, ਹੋਲ ਦੇ ਵਿੱਚ ਵਾਲ ਪੈਣਾ ਦੋਸਤੋ। ਇੱਥੇ ਦੋਸਤੋ ਇਹ ਟਾਈਮਿੰਗ ਹੋ ਜਾਂਦਾ ਲੌਕ ਕਰੈਂਕ ਦਾ। ਕਰਦੇ ਹਾਂ ਚੈਨ ਫਿਟਿੰਗ। ਚੱਲਿਆ ਚੱਕ ਕੇ ਇਹ ਇੰਨਾ ਠੰਡਾ ਕਦੋਂ ਚੱਲਦਾ, ਪਾਸ ਰਜਾ ਗਰਾਰੀ। ਹਾਂ ਛੋਟੀ ਗਰਾਰੀ, ਅੱਖਾਂ ਪਾਸਾ ਬਾਹਰ ਨੂੰ, ਚੈਨ ਦੇ ਵਿੱਚ ਪਾ ਪਹਿਲਾਂ। ਲਓ ਦੋਸਤੋ ਇੱਦਾਂ ਕਰਕੇ ਚੈਨ ਪਾ ਲੈਣੀ ਆ ਪਹਿਲਾਂ। ਹੁਣ ਥਰੜੀ ਗਰਾਰੀ ਬਿਲਕੁਲ ਫ੍ਰੀ ਹੁੰਦੀ ਹੈ ਦੋਸਤੋ। ਥਰੜੀ ਗਰਾਰੀ ਵਿੱਚ ਕੋਈ ਕਾਟਰ ਪੈਣਾ ਨਹੀਂ। ਉਹ ਦੋਸਤੋ ਆਪਣੀ ਜੋ ਕਰੈਂਕ ਦੀ ਪੁਲੀ ਪੁੱਲ ਲਾ ਕੇ ਤੇ ਬੋਲਟ ਟਾਈਟ ਕਰਦੇ, ਸਿਰਫ ਉਹਦੇ ਨਾਲ ਟਾਈਟ ਹੁੰਦੀ ਆ। ਚੱਲ ਕਰ ਹੁਣ ਚੈਨ ਗਾਈਡ ਫਿੱਟ। ਠੀਕ ਹੈ ਦੋਸਤੋ, ਥਰੜੇ ਵਾਲੀ ਗਰਾਰੀ ਦਾ ਕੋਈ ਕਾਟਰ ਪੈਣ ਨਹੀਂ। ਕਰੈਂਕ ਟਾਈਮ ਤੇ ਕਰਕੇ ਤੇ ਦੋਸਤੋ ਜੋ ਪਲੇਟ ਲਾ ਕੇ ਪੁਲੀ ਟਾਈਟ ਕਰ ਦੇਣੀ ਹੁੰਦੀ ਆ, ਪੁਲੀ ਦਾ ਨਟ, ਤੇ ਗਰਾਰੀ ਆਪੇ ਰੁਕ ਜਾਂਦੀ ਆ। ਹੁਣ ਦੋਸਤੋ ਕਰਦੇ ਹਾਂ ਚੈਨ ਗਾਈਡ ਫਿੱਟ। ਪਹਿਲਾਂ ਚੈਨ ਗਾਈਡ ਫਿੱਟ ਕਰਾਂਗੇ, ਬਾਅਦ ਵਿੱਚ ਦੂਸਰਾ ਲਾ ਵੀ। ਬੋਲਟ ਕੱਢ ਲੈਣਾ ਡੈਕ। ਓਕੇ ਦੋਸਤੋ ਇਹ ਚੈਨ ਗਾਈਡ ਟਾਈਟ ਕਰਕੇ ਦੂਸਰਾ ਚੈਨ ਗਾਈਡ ਲਾਉਣੇ ਆ। ਚੈਨ ਗਾਈਡ ਲਾ ਕੇ ਦੂਸਰਾ ਤੇ ਫਿਰ ਬਾਅਦ ਚਲਾਉਣੇ ਆ ਇਹਦਾ ਆਟੋ ਟੈਂਸ਼ਨਰ, ਆਟੋ ਰਜਿਸਟਰ, ਚੈਨ ਟਾਈਟ ਕਰਦਾ ਜੋ। ਤੇ ਬਾਅਦ ਵਿੱਚ ਲਾਵਾਂਗੇ ਦੋਸਤੋ ਇਹਦੀ ਫਿਰ ਟਾਈਮਿੰਗ ਪਲੇਟ, ਆਇਲ ਪੰਪ ਲਾ ਕੇ ਦੋਸਤੋ ਤੇ ਫਿਰ ਇਹਦਾ ਕਰਾਂਗੇ ਕਰੈਂਕ ਦਾ ਬੋਲਟ ਟਾਈਟ। ਤੇ ਫਿਰ ਆਪਣੇ ਜੋ ਆ ਟਾਈਮਿੰਗ ਕੀਤੇ ਦੋਸਤੋ, ਕਰੈਂਕ ਦਾ ਟਾਈਮਿੰਗ ਕੀਤਾ ਉਹ ਆਪਣਾ ਬਾਹਰ ਕੱਢਾਂਗੇ ਇਹਦੇ। ਫਿਰ ਇੰਜਨ ਘੁਮਾ ਕੇ ਦੇਖਣਾ ਹੁੰਦਾ ਦੋਸਤੋ ਕੋਈ ਟਾਈਟ ਤਾਂ ਨਹੀਂ ਹੋ ਰਿਹਾ। ਬਾਅਦ ਵਿੱਚ ਲਾਵਾਂਗੇ ਇਹਦਾ ਚੈਂਬਰ। ਠੀਕ ਆ ਦੋਸਤੋ। ਇਹ ਦੋਸਤੋ ਕੇਮ ਬਿਲਕੁਲ ਇੱਧਰਲੀ ਸਾਈਡ ਤੋਂ ਟੁੱਟ ਗਈ ਸੀਗੀ,
ਜਿਹੜੀ ਡਿਜ਼ਾਇਰ ਦੀ ਵੀਡੀਓ ਦੇਖੀ ਦੋਸਤੋ ਉਹ ਕੇਮ ਇਧਰਲੀ ਸਾਈਡ ਤੋਂ ਟੁੱਟੀ ਸੀ, ਇਹ ਦੋਸਤੋ ਇਧਰਲੀ ਸਾਈਡ ਤੋਂ ਟੁੱਟ ਗਈ ਸੀਗੀ। ਉਹ ਜੋ ਜਿੱਥੇ ਰਾਈਟ ਹੈਂਡ ਲਿਆ ਇਹ ਬਿਲਕੁਲ ਸੇਮ ਉੱਥੋਂ ਟੁੱਟ ਗਈ ਸੀ। ਇਹ ਡਿਜ਼ਾਇਰ ਦੀ ਕੇਮ ਦੋਸਤੋ ਜੋ ਮੈਂ ਵੀਡੀਓ ਪਾਈ ਆ ਉਹਦੀ ਇੱਧਰੋਂ ਟੁੱਟ ਗਈ ਸੀ, ਪਰ ਉਹਦੀਆਂ ਦੋਨੇ ਕੇਮਾਂ ਟੁੱਟ ਗਈਆਂ ਸੀ ਦੋਸਤੋ। ਇਹਦੀ ਇੱਕ ਕੇਮ ਟੁੱਟੀ ਆ। ਲੋ ਦੋਸਤੋ ਇਹ ਵੀ ਚੈਨ ਗਾਈਡ ਫਿੱਟ ਹੋ ਗਿਆ। ਹੁਣ ਆ ਕਰਦੇ ਹਾਂ ਚੈਨ ਗਾਈਡ ਫਿੱਟ ਵੱਡੇ ਵਾਲਾ। ਇਹ ਦੋਸਤੋ ਬਿਲਕੁਲ ਫ੍ਰੀ ਚਾਹੀਦਾ ਵਿੱਚ ਚੈਨ ਗਾਈਡ, ਟਾਈਟ ਨਹੀਂ ਚਾਹੀਦਾ। 6 ਨੰਬਰ ਦੇ ਬੋਲਟ ਨਾਲ ਐਲਗੀ ਨਾਲ ਟਾਈਟ ਹੋਣਾ ਦੋਸਤੋ। ਇਹ ਕਰ ਵੀ ਟਾਈਟ ਨੂੰ ਲੈ ਆਸ਼ੀ ਸੀ ਚੱਕ ਲਿਆ। ਕਿੰਨੇ ਦੀ ਲੱਗੀ? 6 ਨੰਬਰ ਐਲਗੀ 10 ਨੰਬਰ ਦਾ ਪਾਨਾ ਵੀ ਲਿਆ ਦੋਸਤੋ। ਇਹਦੀ ਚੈਨ ਪਹਿਲਾਂ ਜਦੋਂ ਖੋਲੀ ਸੀ ਤਾਂ ਕਾਫੀ ਇਹਦਾ ਆਟੋ ਟੈਂਸ਼ਨਰ ਜੋ ਹੁੰਦਾ ਉਹ ਬਾਹਰ ਨਿਕਲਿਆ ਸੀ, ਤਾਂ ਪਿਸਟਨ ਆਟੋ ਟੈਂਸ਼ਨਰ ਦਾ। ਤਾਂ ਉਹ ਤੋਂ ਆਈਡੀਆ ਹੋ ਜਾਂਦਾ ਦੋਸਤੋ ਚੈਨ ਕਿੰਨੀ ਲੂਜ਼ ਆ। ਅੱਜ ਦਾ ਦੋਸਤੋ ਆ ਚੈਨ ਟੈਂਸ਼ਨਰ ਆ ਕਾਫੀ ਬਾਹਰ ਆਇਆ ਸੀਗਾ। ਬਾਹਰ ਉਹਦੇ ਆਉਂਦਾ ਦੋਸਤੋ ਜਦੋਂ ਚੈਨ ਲੂਜ਼ ਹੋ ਜਾਵੇ। ਮੈਂ ਤੁਹਾਨੂੰ ਫਿੱਟ ਕਰਕੇ ਦਿਖਾਉਣੇ ਆ ਕਿੰਨਾ ਅੰਦਰ ਚਾਹੀਦਾ ਇਹ। ਹਾਂਜੀ ਦੋਸਤੋ ਚੈਨ ਟੈਂਸ਼ਨਰ ਵੀ ਇਹਦਾ ਲੱਗ ਗਿਆ। ਚੈਨ ਦੀ ਫਿਟਿੰਗ ਬਿਲਕੁਲ ਸਹੀ ਹੋ ਗਈ ਹੈ। ਹੁਣ ਇਹ ਦੋਨੋਂ ਬੋਲਟ ਟਾਈਟ ਕਰਦੇ ਦੋਸਤੋ। ਹਾਂਜੀ ਦੋਸਤੋ ਚੈਨ ਆਟੋ ਟੈਂਸ਼ਨਰ ਵੀ ਟਾਈਟ ਹੋ ਗਿਆ ਦੋਸਤੋ, ਦੋਨੇ ਬੋਲਟ 10 ਨੰਬਰ ਦੇ। ਤੇ ਬਾਕੀ ਕੱਢਦੇ ਹੁਣ ਇਹਦਾ ਆ ਪੈਨ ਦੋਸਤੋ, ਲੌਕ ਕੀਤਾ ਹੁੰਦਾ ਕੰਪਨੀ ਨੇ। ਲਓ ਦੋਸਤੋ ਕਿੰਨਾ ਅੰਦਰ ਆ ਦੋਸਤੋ, ਬਿਲਕੁਲ ਸਹੀ। ਇੱਥੇ ਜੋ ਕੰਪਨੀ ਦੀ ਫਿਟਿੰਗ ਹੁੰਦੀ ਹੈ ਟੈਂਸ਼ਨਰ ਦੀ ਬਿਲਕੁਲ ਉਹੀ ਚੀਜ਼ ਹੋ ਗਈ ਆ ਦੋਸਤੋ। ਪਹਿਲਾਂ ਤਾਂ ਬਹੁਤ ਜ਼ਿਆਦਾ ਬਾਹਰ ਨਿਕਲਿਆ ਸੀਗਾ, ਇੱਥੋਂ ਤੱਕ ਦੋਸਤੋ ਬਾਹਰ ਸੀਗਾ, ਸਮਝ ਲਓ ਪੂਰਾ ਹੀ ਬਾਹਰ ਆਇਆ ਹੋਇਆ ਸੀਗਾ। ਚੈਨ ਲੂਜ਼ ਸੀਗੀ ਇਸ ਕਰਕੇ ਇਹ ਕੰਮ ਹੋ ਗਿਆ, ਇਹਦਾ ਨੁਕਸਾਨ ਹੋ ਗਿਆ। ਬਿਲਕੁਲ ਸਹੀ ਅੱਜ ਦੋਸਤੋ ਇੱਥੇ ਇਹਦੀ ਫਿਟਿੰਗ ਬਿਲਕੁਲ ਇੱਥੇ ਹੀ ਚਾਹੀਦਾ। ਤੇ ਸਮਝ ਲਓ ਜੇ ਬਾਹਰ ਆ ਪਿਸਟਨ ਇਹਦਾ ਆਟੋ ਟੈਂਸ਼ਨਰ ਦਾ ਤਾਂ ਸਮਝ ਲਓ ਚੈਨ ਲੂਜ਼ ਹੈ ਇਹਦੀ ਬਹੁਤ ਜ਼ਿਆਦਾ। ਤੇ ਬਿਲਕੁਲ ਹੁਣ ਸਹੀ ਹੈ, ਇੱਥੇ ਓਰੀਜਨਲ ਕੰਪਨੀ ਦੀ ਫਿਟਿੰਗ ਹੋ ਗਈ ਹੈ ਇੱਥੇ। ਹੁਣ ਦੋਸਤੋ ਇਹਦਾ ਕਰਦੇ ਹਾਂ ਆਇਲ ਪੰਪ ਫਿਟਿੰਗ। ਲਾ ਕੇ ਇਹਨੂੰ ਸਿਲੀਕੋਨ ਟਿਊਬ RTV ਤੇ ਬਾਅਦ ਵਿੱਚ ਲਾਵਾਂਗੇ ਇਹਦੀ ਕ੍ਰੈਂਕ ਪੁਲੀ ਦੋਸਤੋ। ਤੁਸੀਂ ਵੀਡੀਓ ਦੇਖ ਰਹੋ ਅੱਗੇ। ਹਾਂਜੀ ਦੋਸਤੋ ਇਹ ਆਇਲ ਪੰਪ ਇਹਦਾ ਲੱਗਿਆ ਹੁਣ ਇਹਦੀ ਫਿਟਿੰਗ ਕਰਨ। RTV ਤੇ ਦੋਸਤੋ ਲਾ ਲਈਏ ਟਿਊਬ ਤੇ ਇਹਨੂੰ ਦੋਸਤੋ ਥੋੜਾ ਜਿਹਾ ਮੁਗਲੈਲ ਵੀ ਚਕਾਉਣਾ ਚਾਹੀਦਾ, ਥੋੜਾ ਜਿਹਾ ਦੇ ਕੇ ਘੁਮਾ ਕੇ ਮੁਗਲੈਲ ਵੀ ਚਕਾ ਕੇ ਦੇਖ ਲੈਣਾ ਚਾਹੀਦਾ। ਲੋ ਜੀ ਦੋਸਤੋ ਚਲ ਬਈ ਲਾ ਲਓ ਜੀ ਦੋਸਤੋ। ਇੱਧਰ ਵੀ ਸਾਰੀ ਫਿਟਿੰਗ ਹੋ ਗਈ ਆ, ਚੈਨ ਪੈ ਗਈ ਆ, ਚੈਨ ਇੰਸਟਾਲ ਹੋ ਗਈ ਆ ਦੋਸਤੋ। ਇਹਦਾ ਚੈਨ ਟੈਂਸ਼ਨਰ ਇਹ ਦੋਸਤੋ ਜੇ ਜ਼ਿਆਦਾ ਬਾਹਰ ਆ ਤਾਂ ਦੋਸਤੋ ਸਮਝ ਲਓ ਇਹ ਚੈਨ ਲੂਜ਼ ਹੈ ਇਹਦੀ। ਜੇ ਕਦੇ ਕੋਈ ਦੇਖਣੀ ਹੋਵੇ ਚੈਨ ਇਹਦੀ ਤਾਂ ਤੁਸੀਂ ਇੱਕ ਫਰੰਟ ਤੇ ਪਲੇਟ ਲੱਗੀ ਹੁੰਦੀ ਆ ਉਹ ਖੋਲ ਕੇ ਚੈੱਕ ਕਰ ਸਕਦੇ ਆ। ਚਲੋ ਜੀ ਹਾਂਜੀ ਦੋਸਤੋ ਲੱਗੇ ਦੀ ਟਾਈਮ ਪਲੇਟ ਫਿੱਟ ਕਰਨ ਆਇਲ ਪੰਪ। ਜੋ ਦੋਸਤੋ ਹੋ ਗਈ ਫਿਟਿੰਗ ਇਹਦੀ। ਇਹ ਹੁਣ 10 ਨੰਬਰ ਦੇ ਬੋਲਟ ਆ ਦੋਸਤੋ। ਬਾਕੀ ਜੇ ਚੈਨ ਤੁਸੀਂ ਚੈੱਕ ਕਰਨੀ ਵੀ ਤਾਂ 4 ਬੋਲਟ ਖੋਲ ਕੇ ਪਲੇਟ ਖੋਲ ਕੇ ਤੇ ਉਹ ਦੇਖ ਸਕਦੇ ਹੋ ਆਟੋ ਟੈਂਸ਼ਨਰ ਕਿੰਨਾ ਬਾਹਰ ਆਇਆ ਹੋਇਆ। ਆਟੋ ਟੈਂਸ਼ਨ ਜੇ ਜ਼ਿਆਦਾ ਬਾਹਰ ਆ ਤੁਹਾਨੂੰ ਦੱਸਿਆ ਕਿੰਨਾ ਬਾਹਰ ਚਾਹੀਦਾ ਤੇ ਕਿੰਨਾ ਅੰਦਰ ਚਾਹੀਦਾ, ਉਹ ਦੇਖ ਕੇ ਖੋਲ ਕੇ ਚੈੱਕ ਕਰ ਸਕਦੇ ਆ। ਤੇ ਦੋਸਤੋ 1 ਇੰਚੀ ਤੱਕ ਜੇ ਬਾਹਰ ਆਇਆ ਹੋਇਆ ਸਮਝ ਲਓ ਚੈਨ ਲੂਜ਼ ਆ ਦੋਸਤੋ, ਚੇਂਜ ਕਰਨੀ ਚਾਹੀਦੀ ਆ। ਇਹ ਦੋਸਤੋ 10 ਨੰਬਰ ਦੇ ਬੋਲਟ ਹੁੰਦੇ ਆ ਪਲੇਟ ਦੇ। ਬਾਕੀ ਦੋਸਤੋ ਕ੍ਰੈਂਕ ਦੀ ਸੀਲ ਆ, ਜੋ ਕ੍ਰੈਂਕ ਪੁਲੀ ਦੀ ਸੀਲ ਦੋਸਤੋ ਉਹ ਵੀ ਨਵੀਂ ਪਾ ਦਿੱਤੀ ਆ ਓਰੀਜਨਲ। ਠੀਕ ਆ ਦੋਸਤੋ ਪਲੇਟ ਦੇ ਬੋਲਟ ਟਾਈਟ ਕਰਕੇ ਦੋਸਤੋ ਲਾਵਾਂਗੇ ਇਹਦੀ ਕ੍ਰੈਂਕ ਪੁਲੀ ਦੋਸਤੋ ਉਹਨੂੰ ਫੁੱਲ ਟਾਈਟ ਕਰਕੇ ਦੋਸਤੋ ਬਾਅਦ ਵਿੱਚ ਕੱਢਾਂਗੇ ਤੇ ਵਾਲ ਖੋਲਾਂਗੇ, ਕੱਢਾਂਗੇ ਕ੍ਰੈਂਕ ਦਾ ਬੋਲਟ ਤੇ ਫਿਰ ਇੰਜਨ ਘੁਮਾ ਕੇ ਚੈੱਕ ਕਰਾਂਗੇ।
ਵੀ ਇੰਜਨ ਟਾਇਰ ਤਾਂ ਨਹੀਂ ਕਦੋਂ ਹੋ ਰਿਹਾ, ਕੋਈ ਪ੍ਰੋਬਲਮ ਤਾਂ ਨਹੀਂ, ਕਿਉਂਕਿ ਇੰਜਨ ਬਿਲਕੁਲ ਫ੍ਰੀ ਚਾਹੀਦਾ। ਤੇ ਬਾਅਦ ਵਿੱਚ ਦੋਸਤੋ ਇਹਦੇ ਕਰਾਂਗੇ ਇੰਜੈਕਟਰ ਫਿੱਟ, ਇੰਜਨ ਮਾਊਂਟ ਫਿੱਟ, ਬਾਕੀ ਜੋ ਵੀ ਬਾਕੀ ਫਿਟਿੰਗਾਂ ਦੋਸਤੋ ਫਿਰ ਕਰਦੇ ਹਾਂ ਫਿੱਟ। ਬਾਕੀ ਬਾਅਦ ਵਿੱਚ ਲਾਉਣੇ ਆ ਟਰਬੋ ਫਿੱਟ। ਟਰਬੋ ਰੈਡੀ ਆ, ਤੁਸੀਂ ਵੀਡੀਓ ਦੇ ਦਿਓ ਅੱਗੇ। ਆ ਜੀ ਦੋਸਤੋ ਕ੍ਰੈਂਕ ਪੁਲੀ ਦੋਸਤੋ, ਆ ਜੋ ਬੋਲਟ ਹੁੰਦਾ ਕ੍ਰੈਂਕ ਪੁਲੀ ਦਾ, ਇਹ ਆਲਟ ਚੂੜੀ ਦਾ ਹੁੰਦਾ ਦੋਸਤੋ। ਲੈਫਟ ਚੂੜੀ ਨੂੰ ਇਹ ਬੋਲਟ ਖੋਲ੍ਹਦਾ ਦੋਸਤੋ, ਸੌਰੀ ਟਾਈਟ ਹੁੰਦਾ, ਤੇ ਰਾਈਟ ਸਾਈਡ ਨੂੰ ਦੋਸਤੋ ਇਹ ਬੋਲਟ ਖੁੱਲਦਾ ਵਾ। ਦੇਖ ਸਕਦੇ ਤੁਸੀਂ ਦੋਸਤੋ, ਇਹ ਆਲਟ ਚੂੜੀ ਹੈ ਦੋਸਤੋ। ਓਕੇ ਦੋਸਤੋ, ਤੁਸੀਂ ਵੀਡੀਓ ਦੇਖ ਰਹੇ ਹੋ, ਅੱਗੇ ਕਰਦੇ ਹਾਂ ਫਿਟਿੰਗ ਬਾਕੀ ਵੀ। ਹਾਂਜੀ ਦੋਸਤੋ, ਟਾਈਮ ਪਲੇਟ ਦੇ ਬੋਲਟ ਟਾਈਟ ਹੋ ਗਏ ਸਾਰੇ। ਤੇ ਦੋਸਤੋ ਹੁਣ ਪਾਈ ਇਹਦੀ ਕ੍ਰੈਂਕ ਪੁਲੀ, ਇਹ 18 ਨੰਬਰ ਦੀ ਗੋਟੀ ਪੈਂਦੀ ਦੋਸਤੋ, ਇਹਨੂੰ ਫਲਾਵਰ ਗੋਟੀ 18 ਨੰਬਰ। ਤੇ ਹੁਣ ਕਰਦੇ ਹਾਂ ਬੋਲਟ ਟਾਈਟ। ਆਹ ਦੋਸਤੋ ਇਹਦਾ ਕ੍ਰੈਂਕ ਦਾ ਟਾਈਮਿੰਗ ਇਹ ਵਿੱਚ ਪਾ ਕੇ ਰੱਖਣਾ ਦੋਸਤੋ। ਇਹਨੂੰ ਬੋਲਟ ਟਾਈਟ ਕਰਕੇ ਬਾਅਦ ਵਿੱਚ ਕੱਢਣਾ, ਤੇ ਉੱਪਰਲੇ ਕੇਮ ਜੋ ਲੋਕ ਕੀਤੀ ਉਹ ਵੀ ਬਾਅਦ ਵਿੱਚ ਕੱਢਣੇ ਆ। ਪਹਿਲਾਂ ਬੋਲਟ ਟਾਈਟ ਕਰਨਾ, ਕਿਉਂਕਿ ਜੋ ਬੋਲਟ ਟਾਈਟ ਉਹ ਟਾਈਟ ਕਰ, ਕਿਉਂਕਿ ਜੋ ਗਰਾਰੀ ਹੈ ਚੈਨ ਵਾਲੀ ਉਹ ਫੇਰ ਹੀ ਟਾਈਟ ਹੋਣੀ ਦੋਸਤੋ। ਇਹ ਜਾ ਕੇ ਟੱਚ ਕਰਦੀ ਆ ਤੇ ਗਰਾਰੀ ਟਾਈਟ ਹੋ ਜਾਂਦੀ ਆ, ਨਹੀਂ ਤਾਂ ਗਰਾਰੀ ਬਿਲਕੁਲ ਫ੍ਰੀ ਹੁੰਦੀ ਆ ਉਹ। ਤੇ ਬੋਲਟ ਫੁੱਲ ਟਾਈਟ ਕਰਨਾ ਦੋਸਤੋ, ਇਹ ਕਰਦਾ ਐਨ ਫੁੱਲ ਟਾਈਟ ਕਰਦੇ। ਹੋ ਗਿਆ ਟਾਈਟ, ਠੀਕ ਆ। ਹੁਣ ਉੱਪਰੋਂ ਕੇਮ ਦਾ ਲੌਕ ਖੋਲ, ਕੇਮ ਜੋ ਲੌਕ ਕੀਤੀ ਉਹ ਬਾਹਰ ਕੱਢ। ਓਕੇ ਦੋਸਤੋ, ਬੋਲਟ ਟਾਈਟ ਹੋ ਗਿਆ ਕ੍ਰੈਂਕ ਦਾ। ਤੇ ਹੁਣ ਇਹਨੂੰ ਆਪਾਂ ਜੋ ਆ ਬੋਲਟ ਵਾਲਡ ਆਇਆ ਉਹਦੇ ਉੱਪਰ ਕੇਮ ਦਾ ਲੌਕ ਕੀਤੀ ਹੋਈ ਆ, ਦੋਨੇ ਚੀਜ਼ਾਂ ਕੱਢ ਕੇ ਬਾਹਰ। ਤੇ ਦੋਸਤੋ ਇੰਜਨ ਘੁਮਾ ਕੇ ਦੇਖਣਾ ਆ ਕੋਲ ਬਈ ਦੋਸਤੋ ਕ੍ਰੈਂਕ ਦਾ ਟਾਈਮ ਇੱਕ ਤਾਂ ਫਿਰ ਟਾਈਮ ਦਿਖਾਉਣੇ ਆ। ਆਉਂਦਾ ਦੋਸਤੋ ਕ੍ਰੈਂਕ ਦਾ ਟਾਈਮਿੰਗ ਇਹ ਦੋਸਤੋ ਕ੍ਰੈਂਕ ਦਾ ਟਾਈਮਿੰਗ ਆ ਰਿਹਾ ਦੋਸਤੋ। ਕੇਮ ਦਾ ਟਾਈਮ ਦੋਸਤੋ, ਦੋਨੇ ਕੇਮਾਂ ਦਾ ਟਾਈਮ ਦੋਸਤੋ ਇਹ ਆ ਸੇਮ। ਓਕੇ ਦੋਸਤੋ, ਚਲੋ ਵੀ ਇੰਜਨ ਘੁਮਾ ਕੇ ਦੇਖੋ, ਘੁਮਾ ਸਿੱਧੀ ਅੱਗੇ ਨੂੰ। ਹਾਂ ਥੋੜੀ ਜਿਹੀ ਦੋਸਤੋ ਇਹ ਜਿਹੜੀ ਕ੍ਰੈਂਕ ਦੀ ਪੁਲੀ ਹੈ ਇਹਦੀ ਥੋੜੀ ਸਾਈਡਿੰਗ ਹਿੱਲ ਜਾਂਦੀ ਆ, ਕਈ ਵਾਰ ਪੁਲੀ ਕੱਢ ਕੇ ਵੀ ਪਾਉਣੀ ਪੈਂਦੀ ਦੁਬਾਰਾ ਦੂਜੇ ਪਾਸੇ ਨੂੰ। ਚੱਲ ਦੂਜੇ ਪਾਸੇ ਨੂੰ। ਹਾਂਜੀ ਦੋਸਤੋ, ਕ੍ਰੈਂਕ ਪੁਲੀ ਵੀ ਲਾ ਦਿੱਤੀ ਸੀ ਤੇ ਇੰਜਨ ਨੂੰ ਘੁਮਾ ਕੇ ਵੀ ਦੇਖ ਲਿਆ, ਬਿਲਕੁਲ ਰੈਲਾ ਇੰਜਨ ਦੋਸਤੋ। ਦੋਸਤੋ ਦੂਜੀ ਵਾਰ ਪੁਲੀ ਕੱਢ ਕੇ ਪਾਉਣੀ ਪਈ ਸੀ, ਕਿਉਂਕਿ ਪਹਿਲੀ ਵਾਰ ਪੁਲੀ ਟਾਈਟ ਹੋ ਗਈ ਸੀ, ਇੰਜਨ ਘੁੰਮ ਰਿਹਾ ਟਾਇਰ ਸੀ। ਕਈ ਵਾਰ ਦੋਸਤੋ ਇਹ ਕੱਢ ਕੇ ਪੁਲੀ ਇੱਧਰ ਉੱਧਰ ਕਰਕੇ ਪਾਉਣੀ ਪੈਂਦੀ ਆ, ਫਿਰ ਜਾ ਕੇ ਇੰਜਨ ਰੈਲਾ ਹੁੰਦਾ। ਤੇ ਹੁਣ ਲੱਗੇ ਦੋਸਤੋ ਇਹਦਾ ਚੈਂਬਰ ਫਿੱਟ ਕਰਨ। ਇਹਨੂੰ ਦੋਸਤੋ ਆਟੇ ਵੀ ਲਾ ਲਈ ਆ ਦੋਸਤੋ ਅਸੀਂ। ਹੁਣ ਲੱਗ ਲਓ ਦੋਸਤੋ, ਚੈਂਬਰ ਲੱਗ ਗਿਆ। ਲੱਗਿਆ 10 ਨੰਬਰ ਦੇ ਬੋਲਟ ਟਾਈਟ ਕਰਨ। ਲਿਆ ਦੇ ਬੋਲਟ ਤੇ ਮਰੀਆਂ ਦੇ ਦੇ ਛੱਡੋ ਮੈਨੂੰ ਲਾਉਣ ਦੋ ਯਾਰ, ਫੜ ਕੇ ਰੱਖੀ ਜਾਂਦਾ ਬੜਿਆ ਵਾ ਚੈਂਬਰ। ਆਹ ਦੋਸਤੋ ਦੇ 10 ਨੰਬਰ ਦੇ ਬੋਲਟ ਹੁੰਦੇ ਦੋਸਤੋ, ਸਾਰੇ ਬੋਲਟ ਟਾਈਟ ਕਰਦੇ ਆ। ਠੀਕ ਹੈ ਦੋਸਤੋ, ਚੈਂਬਰ ਟਾਈਟ ਕਰਕੇ ਦੋਸਤੋ ਬਾਅਦ ਵਿੱਚ ਇਹਦਾ ਲਾਉਣੇ ਆ ਟਰਬੋ, ਕਰਦੇ ਆ ਟਰਬੋ ਫਿੱਟ ਦੋਸਤੋ। ਜਿਹੜਾ ਕਾਸੇ ਨਾਲ ਹੁੰਦਾ ਨਾ ਇੱਥੇ ਟਰਬੋ ਦੀ ਫਿਟਿੰਗ ਹੋਣੀ ਹੈ ਦੋਸਤੋ। ਬਾਕੀ ਆ ਦੋਸਤੋ ਡਰੇਨ ਪਾਈਪ ਹੁੰਦਾ ਦੋਸਤੋ ਇੱਥੇ ਲੱਗਦਾ ਟਰਬੋ ਦਾ। ਹਾਂਜੀ ਦੋਸਤੋ, ਚੈਂਬਰ ਦੀ ਫਿਟਿੰਗ ਹੋ ਗਈ ਆ, ਚੈਂਬਰ ਲੱਗ ਗਿਆ, ਬਾਕੀ ਵਾਟਰ ਵਾਟ ਵੀ ਲੱਗ ਗਿਆ, ਇੱਧਰ ਐਡਜਸਟਰ ਵੀ ਲੱਗ ਗਿਆ ਬੈਲਟ ਵਾਲਾ। ਹੁਣ ਲੱਗਿਆ ਦੋਸਤੋ ਦੇ ਇੰਜੈਕਟਰ ਫਿੱਟ ਕਰਨ। ਬਾਕੀ ਥੱਲੋਂ ਦੋਸਤੋ ਸੀਟਾਂ ਬਿਲਕੁਲ ਸਾਫ਼ ਕਰ ਲਈਆਂ, ਪੁਰਾਣੀਆਂ ਵਾਇਲਾਂ ਕੱਢ ਰਹੀਆਂ, ਨਵੀਆਂ ਵਾਇਲਾਂ ਪਾਤੀਆਂ ਦੋਸਤੋ।
ਤੁਹਾਡੀ ਬਣਾਉਣੀ। ਇਹ ਦੋਸਤੋ ਇਕੱਠੇ ਪੈਂਦੇ ਦੇ ਇੰਜੈਕਟਰ। ਉਹ ਨਿਕਲਣਾ ਲਓ ਦੋਸਤੋ, ਹੁਣ ਲੱਗੇ ਆ 1 ਤੇ 2 ਨੰਬਰ ਦਾ ਇੰਜੈਕਟਰ ਫਿੱਟ ਕਰਨ। ਆ ਥੋੜੀ ਜਿਹੀ ਆਰਟੀ ਵੀ ਲਾ ਲਈ ਦੋਸਤੋ, ਥੱਲੇ ਪਾਣੀ ਘੱਟ ਨਹੀਂ ਜਾਂਦਾ, ਜੋ ਵੀ ਮਿੱਟੀ ਹੁੰਦੀ ਆ ਥੱਲੇ ਨਾ ਜਾਊਗੀ। ਇਸ ਤੋਂ ਸੀਲਾਂ ਲੱਗੀਆਂ ਹੁੰਦੀਆਂ। ਮੈਨੂੰ ਵੀ ਦੇਖਦਾ ਜੀ। ਆ ਦੋਸਤੋ ਇਹਦੇ ਸਪੈਸ਼ਲ ਵਾਸ਼ਲ, ਇੱਕ ਪਲੇਨ ਵਾਸ਼ਲ। ਪਹਿਲਾਂ ਦੋਸਤੋ ਆ ਸਪੈਸ਼ਲ ਵਾਸ਼ਲ ਪੈਣੀ ਆ, ਫਿਰ ਆ ਨੋਰਮਲ ਵਾਸ਼ਲ, ਫਿਰ ਦੋਸਤੋ ਆ 10 ਨੰਬਰ ਦਾ LK ਵਾਲਾ ਬੋਲਟ। ਇੱਦਾਂ ਹੀ ਦੋਸਤੋ ਦੂਸਰੀ ਇੰਜੈਕਟਰ ਦਾ ਬਾਕੀ ਦੋਸਤੋ ਇੰਜੈਕਟਰ ਲੱਗ ਗਿਆ। ਹੁਣ ਇਹਦਾ ਕਰਦੇ ਹਾਂ ਹਾਈ ਪ੍ਰੈਸ਼ਰ ਪੰਪ ਤੇ ਵੈਕਮ ਪੰਪ ਫਿੱਟ। ਟਰਬੋ ਵੀ ਕਰਨੇ ਆ ਫਿੱਟ ਦੋਸਤੋ। ਟਰਬੋ ਵੀ ਦੋਸਤੋ ਦਾ ਨਵਾਂ ਪਾਇਆ, ਬਹੁਤ ਪਲੇ ਸੀ ਦੋਸਤੋ, ਉਹਦੇ ਵਿੱਚ ਢਿੱਲਾ ਹੋ ਗਿਆ, ਲੂਜ਼ ਹੋ ਗਿਆ ਜੀ ਉਹਦਾ ਟਰਬੋ। ਸਕੋਰ ਪਾਈਏ ਦੋਸਤੋ ਓਨਲੀ ਉਹਦੀ, ਕਿੰਨਾ ਕਸਣਾ ਉਹ ਟਾਈਟ ਕਰਦੇ। ਇਹ ਆ ਦੋਸਤੋ ਟਾਟਾ ਮਾਨਜ਼ਾ। ਓਕੇ ਦੋਸਤੋ, ਵੀਡੀਓ ਤੁਸੀਂ ਦੇਖ ਲਓ ਅੱਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ 'ਚ ਕੀ ਵਧੀਆ ਲੱਗਾ ਤੇ ਕੀ ਘੱਟ ਵਧੀਆ ਲੱਗਾ, ਕੀ ਕਮੀ ਸੀ ਵੀਡੀਓ 'ਚ। ਓਕੇ ਦੋਸਤੋ, ਕਰਦੇ ਹਾਂ ਅੱਗੇ ਫਿਟਿੰਗ। ਹਾਂਜੀ ਦੋਸਤੋ, ਸਾਰੀ ਫਿਟਿੰਗ ਇਹਦੀ ਹੋ ਗਈ ਆ। ਸਾਰੇ ਇਹਦੇ ਕੈਪਲਰ ਲੱਗ ਗਏ ਆ, ਵਾਇਰਿੰਗ ਲੱਗ ਗਈ ਹੈ ਸਾਰੀ, ਡੀਜ਼ਲ ਪਾਈਪ ਲੱਗ ਗਏ ਆ, ਇੰਜੈਕਟਰ, ਸਲਾਂਸਰ, ਟਰਬੋ ਫਿਟਿੰਗ ਹੋ ਗਈ ਹੈ ਦੋਸਤੋ। ਪਾਣੀ वाली पाइप भी लग गई दोस्तों, बोतल भी लग गई है, पानी भी पाता दोस्तों कूलेंट। ECM भी फिटिंग हो गई है दोस्तों, सोलोनाइट भी लग गई है और सारी फिटिंग हो गई है दोस्तों। इंजन माउंट भी लग गया, इंजैक्टर कैपलर भी लगे, वापसी रिटर्न पाइप भी लग गया दोस्तों। इंजैक्टर की एयर भी कढ़ा दी है। बाकी दोस्तों ਇਹਦਾ इंजन ऑयल भी नवा पाता तो ऑयल फिल्टर भी चेंज करता। फैन बेल्ट भी वाटर बॉडी बेल्ट भी पै गई है दोस्तों। थल्लों भी सारी फिटिंग हो गई है, थल्लों भी सारी फिटिंग हो गई दोस्तों। सलांसर भी लग गया तो अपना चैम्बर भी लग गया, अल्टरनेटर बेल्ट भी पै गई है दोस्तों। बाकी सारी फिटिंग हो गई है दी। इंजैक्टर एयर भी कढ़ा दी है, सारे वायरिंग कैपलर लग गए तो ਹੁਣ ਇਹਦੀ ਮਾਰਦੇ ਆਪਾਂ ਸੈਲਫ ਦੋਸਤੋ। ਇਹਦਾ 에ਅਰ ਫਿਲਟਰ ਲਾਉਣਾ ਪੈਣਾ ਆਪਾਂ ਉੱਪਰ। 에ਅਰ ਫਿਲਟਰ ਤੋਂ ਬਿਨਾ ਗੱਡੀ ਸਟਾਰਟ ਹੁੰਦੀ ਹੈ ਤੇ ਬੰਦ ਹੋ ਜਾਂਦੀ ਆ। ਤੁਹਾਨੂੰ ਕਰਕੇ ਦਿਖਾਉਣੇ ਆ ਸਟਾਰਟ। 에ਅਰ ਫਿਲਟਰ ਲਾਉਣੇ ਉੱਪਰ। ਹਾਂਜੀ ਦੋਸਤੋ, 에ਅਰ ਫਿਲਟਰ ਲੱਗ ਗਿਆ। क्योंकि एयर फिल्टर तो बिना दोस्तों गड्डी अपना एयर मास सेंसर है जो गड्डी स्टार्ट होती है बंद हो जाती है, जो बिना एयर फिल्टर लाए तो स्टार्ट करते हैं। क्योंकि एयर फिल्टर सेंसर लगूगा तो फिर जाके गड्डी स्टार्ट रही है, नहीं तो गड्डी बंद हो जाती है। ये स्टार्ट होती है बंद हो जाती है। ये मारते आप सेल्फ करते हैं स्टार्ट। कर स्टार्ट। हाँ जी, मारते हैं दोस्तों सेल्फ। सारी फिटिंग हो गई है जी। चलो भाई, तो दोस्तों गड्डी स्टार्ट हो गई है। थोड़ी जी गड्डी ने थोड़ा जी सेल्फ लंबी ली है क्योंकि हले ताज़ा काम किया था। बाकी एयर उर भी होंगी थोड़ी डीजल की, इस करके थोड़ी जी लंबी ली है गड्डी। थोड़ी जी किलोमीटर चल जूगी तो गड्डी की सैटिंग हो जानी है, क्योंकि थोड़ी जी वालों से भी सट वज जाती है, जो केम टुटती है, रॉकर टुटते हैं, इस करके थोड़े वाल लीक कर लग जाते हैं। चल के सैटिंग आ जानी है।
ਬਾਕੀ ਵੱਜਦੀ ਉਹ ਗੱਡੀ ਦੀ ਆਵਾਜ਼ ਬਿਲਕੁਲ ਸਹੀ ਆ, ਕੋਈ ਪ੍ਰੋਬਲਮ ਨਹੀਂ ਗੱਡੀ ਦੀ ਆਵਾਜ਼ 'ਚ। ਠੀਕ ਆ ਦੋਸਤੋ। ਡਰੋਨ ਵੀ ਦੋਸਤੋ ਪੂਰਾ ਵਾ। ਗੱਡੀ ਦੀ ਸਾਊਂਡ ਬਿਲਕੁਲ ਐਨ ਕਲੀਅਰ ਹੋ ਗਈ ਹੈ ਦੋਸਤੋ, ਸਾਊਂਡ ਬਿਲਕੁਲ ਓਕੇ ਆ। ਠੀਕ ਆ ਦੋਸਤੋ। ਇਹ ਆ ਦੋਸਤੋ ਟਾਟਾ ਮਾਨ ਦਾ ਕੁਆਟਰ ਜੈਟ ਇੰਜਨ। ਬਾਕੀ ਥੱਲੋਂ ਵੀ ਚੈੱਕ ਕਰਦੇ ਆ, ਥੱਲੋਂ ਬਿਲਕੁਲ ਓਕੇ ਆ, ਕੋਈ ਲੀਕ ਨਹੀਂ ਥੱਲੋਂ। ਡੀਜ਼ਲ ਜੋ ਦੋਸਤੋ ਪਹਿਲਾਂ ਦਾ ਲੱਗਾ ਹੋਇਆ ਹੈ, ਇਹ ਗੱਡੀ ਸਾਰੀ ਵਾਸ਼ ਕਰਾਵਾਂਗੇ। फिर मार के बंद कर, फिर मारते हैं बंद करके दोस्तों। चलो जी ओके दोस्तों, गड्डी की स्टार्टिंग बिल्कुल ओके हो गई है। ये दोस्तों टाटा मान का ਇਹਦਾ ਕੀਤਾ ਚੈਨ ਦਾ ਕੰਮ, ਚੇਨ ਕਰੈਕ ਹੋ ਗਈ ਸੀ। ਤੁਸੀਂ ਦੇਖਿਆ ਇਹ ਵੀਡੀਓ ਵਿੱਚ ਦੋਸਤੋ, ਇਹਦੀ ਚੇਨ ਕਰੈਕ ਹੋ ਗਈ ਸੀਗੀ, ਚੈਨ ਲੂਜ਼ ਸੀਗੀ, ਟਾਈਮਿੰਗ ਆਊਟ ਹੋ ਗਿਆ ਤੇ ਇਸ ਕਰਕੇ ਚੇਨ ਕਰੈਕ ਹੋ ਗਈ। ਕਿਉਂਕਿ ਚੈਨ ਦੋਸਤੋ ਕਿਲੋ ਕੰਪਨੀ ਲੱਖ ਕਿਲੋਮੀਟਰ ਤਾਂ ਕਹਿੰਦੀ ਹੈ, 1 ਲੱਖ ਕਿਲੋਮੀਟਰ ਤੇ ਚੇਂਜ ਕਰ ਲਓ ਤੇ ਸ਼ਾਇਦ ਚੇਂਜ ਨਹੀਂ ਹੋਈ ਪਹਿਲਾਂ, ਇਸ ਕਰਕੇ ਇਹ ਨੁਕਸਾਨ ਹੋ ਗਿਆ। ਤੁਹਾਨੂੰ ਦਿਖਾਉਣੇ ਆ ਜੋ ਪਾਰਟ ਚੇਂਜ ਕੀਤੇ ਆਪਾਂ ਇਹਦੇ। हाँ जी दोस्तों, आ ये पार्ट चेंज किए आ। हाँ दोस्तों, ये केम जो एक करैक हुई सी असी दोनों चेंज करती दोस्तों। ये एग्जास्ट वाली केम आ दोस्तों। तो बाकी आ रहा चैन टेंशनर, आ ये HLA दोस्तों, HLA करैक हो गई 4-5 पीस। आ ये दोस्तों टर्बो, ਗੱਡੀ ਬਲੈਕ ਸਮੋਕ ਬਹੁਤ ਮਾਰਦੀ, ਵਾਈਟ ਧੂਆਂ ਵੀ ਬਹੁਤ ਮਾਰਦੀ ਸੀ ਤੇ ਇਹ ਵੀ ਬਹੁਤ ਪਲੇਸ ਸੀ ਇਹਦੇ ਵਿੱਚ, ਇਹ ਵੀ ਚੇਂਜ ਕੀਤਾ। ਆਹ ਜੀ ਚੈਨ ਗਾਈਡ ਦੋਸਤੋ ਦੋਨੋਂ, ਆਹ ਜੀ ਚੈਨ ਤੇ ਆਹ ਇਹਦਾ ਸੀਗਾ ਟਰਬੋ ਵਾਲਾ ਪਾਈਪ ਦੋਸਤੋ, 에ਅਰ ਫਿਲਟਰ ਪਾਈਪ, ਇਹ ਵੀ ਆ ਪਾਟਾ ਹੋਇਆ ਦੋਸਤੋ, ਇਹ ਵੀ ਚੇਂਜ ਕੀਤਾ। ਠੀਕ ਹੈ ਦੋਸਤੋ, ਬਾਕੀ ਗੱਡੀ ਓਕੇ ਹੋ ਗਈ ਹੈ ਦੋਸਤੋ, ਬਿਲਕੁਲ ਓਕੇ ਆ, ਕੋਈ ਪ੍ਰੋਬਲਮ ਨਹੀਂ। ओके दोस्तों, ये वीडियो चंगी लगी तो लाइक जरूर कर देना, कमेंट करके दसना वीडियो कितना लगी, क्योंकि वीडियो बनाने ते एडिट करने बहुत टाइम लगता दोस्तों, बहुत दिन लग जाते हैं। प्लीज़ लाइक जरूर कर देना, कमेंट करके जरूर दसना वीडियो कितना लगी, जे कोई कमी लगी तो भी दसना। ओके दोस्तों, शुक्रिया, धन्यवाद, थैंक यू।